अस्सलाम वालेकुम। MMSS ਰੈਸਿਪੀਜ਼ 'ਚ ਤੁਹਾਡਾ ਬਹੁਤ-ਬਹੁਤ ਵੈਲਕਮ। ਉਮੀਦ ਕਰਦੀ ਹਾਂ ਤੁਸੀਂ ਸਭ ਖੈਰੀਅਤ ਨਾਲ ਹੋਵੋਗੇ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਬਹੁਤ ਹੀ ਮਜ਼ੇਦਾਰ ਸਪਾਈਸੀ ਜੀ ਮੋਮੋਜ਼ ਦੀ ਰੈਸਿਪੀ। ਇਹ ਆਪਾਂ ਮੋਮੋਜ਼ ਸਪਾਈਸੀ ਵਾਲੇ ਨਾ ਤਾਂ ਆਪਾਂ ਸਟੀਮ ਕਰਕੇ ਬਣਾਵਾਂਗੇ ਤੇ ਨਾ ਹੀ ਆਪਾਂ ਫਰਾਈ ਕਰਕੇ ਬਣਾਵਾਂਗੇ। ਆਪਾਂ ਅੱਜ ਦੇਖਾਂਗੇ ਕਿ ਇਹਨਾਂ ਨੂੰ ਮਿੰਟਾਂ ਦੇ ਵਿੱਚ ਕਿੱਦਾਂ ਬਣਾਈਦਾ। ਸਟੀਮ ਕਰਨ ਨੂੰ ਵੀ ਇੰਨਾ ਟਾਈਮ ਲੱਗ ਜਾਂਦਾ, ਇੰਨਾ ਕੰਮ, ਇੰਨਾ ਖਲਾਰਾ, ਤੇ ਇਹਨੂੰ ਆਪਾਂ ਆਸਾਨ ਜਿਹੇ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ 1 ਕੱਪ ਮੈਦਾ, ਇਹਦੇ ਵਿੱਚ 1 ਚਮਚ ਆਇਲ ਦਾ ਪਾ ਲਾਂਗੇ ਤੇ ਫਿਰ ਇਹਨੂੰ ਆਪਾਂ ਹਿਲਾ ਕੇ ਮਿਕਸ ਕਰ ਲਾਂਗੇ। ਫਿਰ ਆਪਾਂ ਥੋੜਾ ਥੋੜਾ ਪਾਣੀ ਪਾਈ ਜਾਵਾਂਗੇ ਤੇ ਇਹਨੂੰ ਇਦਾਂ ਹਿਲਾ ਕੇ ਤੇ ਇਹਦੀ ਡੋ ਬਣਾ ਲਾਂਗੇ। ਜਿਹੜੀ ਆਪਣੀ ਡੋ ਬਣੂਗੀ ਉਹ ਨਾ ਤਾਂ ਆਪਾਂ ਇਹਦਾ ਆਟਾ ਜਿਹੜਾ ਆ ਉਹ ਇੰਨਾ ਸਖਤ ਰੱਖਣਾ ਤੇ ਨਾ ਹੀ ਬਹੁਤ ਜ਼ਿਆਦਾ ਸੌਫਟ ਰੱਖਣਾ ਆ। ਬਸ ਨੋਰਮਲ ਜਿਹਾ ਰੱਖਣਾ ਕਿ ਆਪਣੀ ਰੋਟੀ ਜਿਹੜੀ ਆ ਉਹ ਈਜ਼ੀਲੀ ਬਣ ਜਾਏ ਤੇ ਉਹਦੇ ਮੋਮੋਜ਼ ਆਪਾਂ ਆਸਾਨੀ ਨਾਲ ਬਣਾ ਸਕੀਏ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਗੁੰਨ ਲਵਾਂਗੇ, ਲੇਕਿਨ ਫਿਰ ਇਹਨੂੰ ਆਪਾਂ ਗੁੰਨ ਕੇ ਤਕਰੀਬਨ ਅੱਧੇ ਘੰਟੇ ਲਈ ਰੈਸਟ ਦੇਣੀ ਆ ਤਾਂ ਕਿ ਸੈੱਟ ਹੋ ਜਾਵੇ। ਇਸ ਲਈ ਮੈਂ ਇਹਨੂੰ ਪਹਿਲਾਂ ਹੀ ਗੁੰਨ ਲਿਆ ਵਾ। ਹੁਣ ਆਪਾਂ ਨੂੰ ਮੋਮੋਜ਼ ਦੀ ਫਿਲਿੰਗ ਤਿਆਰ ਕਰਨ ਲਈ ਇੱਥੇ ਚਾਹੀਦਾ ਚਿਕਨ ਕੀਮਾ, ਸ਼ਿਮਲਾ ਮਿਰਚ, ਗਾਜਰ ਤੇ ਬੰਦ ਗੋਭੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਰੀਕ ਚੌਪ ਕਰ ਲਵਾਂਗੇ। ਹੁਣ ਆਪਾਂ ਸਾਰੀਆਂ ਚੀਜ਼ਾਂ ਇੱਕ ਬਾਉਲ ਦੇ ਵਿੱਚ ਪਾ ਦਾਂਗੇ। ਚਿਕਨ ਕੀਮਾ, ਬੰਦ ਗੋਭੀ, ਗਾਜਰਾਂ ਤੇ ਸ਼ਿਮਲਾ ਮਿਰਚ। ਉੱਤੋਂ ਦੀ ਭਰ ਕੇ ਪਾਵਾਂਗੇ 1 ਚਮਚ ਆਪਾਂ ਚਿੱਲੀ ਫਲੇਕਸ ਦਾ, ਅੱਧਾ ਚਮਚ ਕਾਲੀ ਮਿਰਚ ਪਾ ਦਿਓ ਇਹਦੇ ਵਿੱਚ ਤੇ ਆਪਣੇ ਟੇਸਟ ਦੇ ਹਿਸਾਬ ਨਾਲ ਇਹਦੇ 'ਚ ਨਮਕ ਪਾ ਦਿਓ। ਫਿਰ 1 ਚਮਚ ਸੋਇਆ ਸੌਸ ਦਾ, 1 ਚਮਚ ਚਿੱਲੀ ਸੌਸ ਦਾ ਤੇ 1 ਚਮਚ ਹੀ ਆਪਾਂ ਇਹਦੇ 'ਚ ਸਿਰਕਾ ਐਡ ਕਰਾਂਗੇ। ਹੁਣ ਆਪਾਂ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਇਹਨੂੰ ਮੈਂ ਬਿਲਕੁਲ ਬਰੀਕ ਬਰੀਕ ਇਸ ਲਈ ਚੌਪ ਕੀਤਾ ਤਾਂ ਕਿ ਮੋਮੋਜ਼ ਦੇ ਵਿੱਚ ਈਜ਼ੀਲੀ ਸਾਰਾ ਕੁਝ ਪੱਕ ਸਕੇ। ਆਲੋ ਜੀ, ਆਪਣਾ ਮੋਮੋਜ਼ ਦੀ ਫੀਲਿੰਗ ਵਾਲਾ ਮਟੀਰੀਅਲ ਹੋ ਗਿਆ ਤਿਆਰ। ਤੇ ਹੁਣ ਜਿਹੜਾ ਆਪਾਂ ਆਟਾ ਗੁੰਨ ਕੇ ਰੱਖਿਆ ਹੋਇਆ ਸੀ, ਇਹਨੂੰ ਕੁਝ ਟਾਈਮ ਹੋ ਗਿਆ, ਇਹਨੂੰ ਦੁਬਾਰਾ ਆਪਾਂ ਇਦਾਂ ਕਰਕੇ ਥੋੜਾ ਜਿਹਾ ਗੁੰਨ ਲਵਾਂਗੇ। ਤੁਸੀਂ ਦੇਖ ਰਹੇ ਆ ਹੁਣ ਇਹ ਕਿਦਾਂ ਦਾ ਹੈ, ਨਾ ਇਹ ਬਹੁਤ ਜ਼ਿਆਦਾ ਹਾਰਡ ਆ ਤੇ ਨਾ ਹੀ ਬਹੁਤ ਜ਼ਿਆਦਾ ਇਹ ਸੌਫਟ ਆ। ਬਿਲਕੁਲ ਇੱਕ ਪਰਫੈਕਟ ਜੀ ਜਿਹੜੀ ਆ ਉਹਦੀ ਥਿਕਨੈਸ ਤੇ ਸੌਫਟਨੈਸ ਹੋ ਗਈ ਆ। ਹੁਣ ਆਪਾਂ ਇਹਨੂੰ ਕੱਟ ਕੇ ਤੇ ਇਹਦੇ ਛੋਟੇ ਪੇੜੇ ਬਣਾ ਲਾਂਗੇ। ਐਡਾ ਵੱਡਾ ਨਹੀਂ ਬੇਲਣਾ, ਬਹੁਤ ਜ਼ਿਆਦਾ ਮੋਟਾ ਬਣ ਜਾਊਗਾ। ਛੋਟੇ ਛੋਟੇ ਕਰਕੇ ਤੇ ਫਿਰ ਉਹਨੂੰ ਆਪਾਂ ਬਰੀਕ ਬੇਲਾਂਗੇ। ਜਿੰਨਾ ਜ਼ਿਆਦਾ ਆਪਾਂ ਇਹਨੂੰ ਬਰੀਕ ਬੇਲਾਂਗੇ ਉਨੇ ਹੀ ਜ਼ਿਆਦਾ ਆਪਣੇ ਮੋਮੋਜ਼ ਮਜ਼ੇ ਦੇ ਬਣਦੇ ਆ। ਜੇ ਤੁਸੀਂ ਮੋਟਾ ਮੋਟਾ ਰੱਖੋਗੇ ਨਾ ਤੇ ਉਹ ਤਾਂ ਨਿਰਾ ਆਟਾ ਹੀ ਲੱਗਣਾ ਆ। ਤੇ ਇਸ ਲਈ ਮੈਂ ਇਹਦੀ ਜਿਹੜਾ ਨਾ ਰੋਟੀ ਬਣਾਉਂਗੀ ਇਹ ਬਹੁਤ ਹੀ ਬਰੀਕ ਜੀ ਬਣਾ ਲੈਣੀ ਆ। ਫਿਰ ਆਪਾਂ ਲਾਂਗੇ ਇੱਥੇ 1 ਗਲਾਸ। ਇਹਨੂੰ ਮੈਂ ਜਿਹੜਾ ਨਾ ਇਦਾਂ ਕਰਕੇ ਮੋਮੋਜ਼ ਲਈ ਮੈਂ ਗੋਲ ਗੋਲ ਸ਼ੇਪ ਦੇ ਵਿੱਚ ਕੱਟ ਕਰ ਰਹੀ ਹਾਂ। ਸਾਰਾ ਆਪਾਂ ਕੱਟ ਕਰ ਲਾਂਗੇ ਤੇ ਆ ਜਿਹੜਾ ਬਾਕੀ ਦਾ ਐਕਸਟਰਾ ਆਟਾ ਇਹਨੂੰ ਆਪਾਂ ਇਥੋਂ ਰਿਮੂਵ ਕਰ ਦੇਵਾਂਗੇ। ਤੇ ਫਿਰ ਇਹਨੂੰ ਸਾਰਿਆਂ ਨੂੰ ਆਪਾਂ ਰੱਖਾਂਗੇ ਸਾਈਡ ਤੇ। ਤੇ ਹੁਣ ਆਪਣੀ ਆਉਂਦੀ ਹੈ ਵਾਰੀ ਫਿਲਿੰਗ ਦੀ। ਇੱਥੋਂ ਲਓ ਜੀ ਥੋੜਾ ਜਿਹਾ ਫਿਲਿੰਗ ਵਾਲਾ ਮਟੀਰੀਅਲ ਇਹਨੂੰ ਮੋਮੋਜ਼ 'ਚ ਰੱਖੋ। ਦੇਖੋ ਜੀ ਹੁਣ ਇਹਨੂੰ ਬੰਦ ਕਿੱਦਾਂ ਕਰਨਾ ਆ ਥੋੜਾ ਜਿਹਾ ਇਦਾਂ ਕਰਕੇ ਫੜੋ ਤੇ ਇਹਨੂੰ ਲਾ ਦਿਓ ਇੱਥੋਂ ਫੜ ਕੇ ਉੱਪਰ। ਫਿਰ ਸੇਮ ਪ੍ਰੋਸੈਸ ਰਿਪੀਟ ਕਰਨਾ ਆਪਾਂ। ਥੋੜਾ ਜਿਹਾ ਇਦਾਂ ਕਰਕੇ ਦਬਾਓ ਤੇ ਇਹਨੂੰ ਉੱਪਰ ਲਿਜਾ ਕੇ ਲਾ ਦਿਓ। ਆਲੋ ਫਿਰ ਆਟਾ ਲਓ, ਇਹਨੂੰ ਥੋੜਾ ਜਿਹਾ ਦਬਾਓ ਤੇ ਉੱਤੇ ਲਾ ਦਿਓ। ਫਿਰ ਇੱਥੋਂ ਫੜੋ ਥੋੜਾ ਜਿਹਾ। ਆਲੋ ਜੀ, ਮੋਮੋ ਆਪਣਾ ਹੋ ਗਿਆ ਤਿਆਰ। ਦੇਖੋ ਆ ਸ਼ੇਪ ਇਹਦੀ ਕਿੰਨੀ ਸੋਹਣੀ ਜੀ ਬਣ ਗਈ ਆ। ਬਣ ਗਈ ਨਾ ਵਧੀਆ ਜੀ ਸ਼ੇਪ ਇਹਦੀ। ਬਸ ਇਦਾਂ ਦੇ ਹੀ ਬਣਾਉਣੇ ਆ, ਮੈਨੂੰ ਤਾਂ ਆਹੀ ਸ਼ੇਪ ਪਸੰਦ ਆ ਦੇਖੋ ਫਿਰ ਦੁਬਾਰਾ ਤੋਂ ਇੱਕ ਦਫਾ ਰਿਪੀਟ ਕਰ ਲੈਨੇ ਇਹਨੂੰ। ਇੱਥੋਂ ਥੋੜਾ ਜਿਹਾ ਇਦਾਂ ਕਰਕੇ ਦਬਾ ਕੇ ਉੱਪਰ ਲਾ ਦਿਓ। ਫਿਰ ਪਕੜੋ ਤੇ ਉੱਪਰ ਲਾ ਦਿਓ। ਲਓ ਜੀ, ਕੋਈ ਕਹਿੰਦੇ ਆ ਮੋਮੋਜ਼ ਨਹੀਂ ਬਣਦੇ, ਸ਼ੇਪ ਨਹੀਂ ਸੋਹਣੀ ਬਣਦੀ। ਲਓ ਜੀ, ਸ਼ੇਪ ਬਣਾਉਣੀ ਇੰਨੀ ਸੌਖੀ, ਤੁਸੀਂ ਨਾ ਔਖੀਆਂ ਸ਼ੇਪ 'ਚ ਪਾਓ। ਖਾਣੇ ਤਾਂ ਮੋਮੋਜ਼ ਹੀ ਆ ਨਾ। ਇਦਾਂ ਦੇ ਬਣਾ ਲਓ। ਇਦਾਂ ਦੇ ਪੱਕ ਵੀ ਜਲਦੀ ਜਾਂਦੇ ਆ ਤੇ ਬਣ ਵੀ ਬਹੁਤ ਸੋਹਣੇ ਜਾਂਦੇ ਆ। ਆਲੋ ਜੀ, ਮੇਰੇ ਟੇਢੇ ਮੇਢੇ ਜਿਹੇ ਮੋਮੋਜ਼ ਹੋ ਗਏ ਤਿਆਰ। ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿ ਨਾ ਇਹਨੂੰ ਸਟੀਮ ਕਰਨਾ ਤੇ ਨਾ ਹੀ ਫਰਾਈ ਕਰਨਾ ਤੇ ਕਰਨਾ ਕੀ ਆ। ਇੱਥੇ ਮੈਂ ਆਇਲ ਪਾ ਲਿਆ ਫਰਾਈ ਪੈਨ 'ਚ ਥੋੜਾ ਜਿਹਾ ਤੇ ਮੈਂ ਇੱਥੇ ਹਲਕਾ ਜਿਹਾ ਫਰਾਈ ਕਰਾਂਗੀ। ਡੀਪ ਫਰਾਈ ਨਹੀਂ ਕਰਨਾ ਤੁਸੀਂ। ਆ ਜਿਹੜੇ ਡੀਪ ਫਰਾਈ ਕਰ ਦਿੰਦੇ ਆ ਨਾ ਉਹ ਤਾਂ ਮੈਨੂੰ ਬਿਲਕੁਲ ਸਮੋਸੇ ਹੀ ਲੱਗਦੇ ਆ। ਤੇ ਫਿਰ ਸਮੋਸੇ ਬਣਾ ਕੇ ਖਾ ਲਓ। ਮੋਮੋਜ਼ ਕਾਹਦੇ ਲਈ ਖਾਣੇ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਆਲੋ ਜੀ, ਇਹਨੂੰ ਆਪਾਂ ਥੋੜਾ ਜਿਹਾ ਕਰ ਲਾਂਗੇ ਹਲਕਾ ਜਿਹਾ ਫਰਾਈ ਕਰਨਾ। ਇੱਦਾਂ ਤੁਸੀਂ ਹਿਲਾ ਕੇ ਕਰ ਲਓ, ਬਹੁਤ ਜ਼ਿਆਦਾ ਨਹੀਂ ਕਰਨਾ, ਅਦਰਵਾਈਜ਼ ਇਹ ਸਮੋਸਿਆਂ ਵਾਲਾ ਟੈਕਸਚਰ ਬਣ ਜਾਣਾ ਬਿਲਕੁਲ ਹੀ। ਤੇ ਹੁਣ ਆਪਾਂ ਜਿਸ ਲਈ ਇੱਦਾਂ ਦਾ ਫਰਾਈ ਹੋ ਜਾਵੇ, ਨਾ ਇਹ ਬਹੁਤ ਜ਼ਿਆਦਾ ਫਰਾਈ ਹੋਇਆ ਨਾ ਬਹੁਤ ਥੋੜਾ ਫਰਾਈ ਹੋਇਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ ਤੇ ਇਹਨੂੰ ਢੱਕਣ ਦੇ ਕੇ ਥੋੜੀ ਦੇਰ ਲਈ ਪਕਾ ਲਵਾਂਗੇ। ਸਾਰਾ ਪਾਣੀ ਆਪਾਂ ਹੁਣ ਕਰ ਦੇਣਾ ਡਰਾਈ। ਆ ਦੇਖੋ ਹੋ ਗਿਆ ਨਾ ਪਾਣੀ ਡਰਾਈ। ਜਿਹੜਾ ਬਾਕੀ ਦਾ ਰਹਿ ਗਿਆ ਇਹਨੂੰ ਵੀ ਹੋਣ ਦਿਓ। ਹੈਲੋ ਜੀ, ਆ ਜਿਹੜਾ ਆਇਲ ਆਪਾਂ ਪਾਇਆ ਸੀ ਨਾ ਉਹ ਆਇਲ ਨਿਕਲ ਕੇ ਫਿਰ ਬਾਹਰ ਆਇਆ ਪਿਆ ਵਾ। ਇਹਦੇ ਵਿੱਚ ਆਪਾਂ ਸੌਸ ਤਿਆਰ ਕਰ ਲਵਾਂਗੇ। ਇੱਥੇ ਮੈਂ ਪਾਇਆ ਚਿੱਲੀ ਗਾਰਲਿਕ ਸੌਸ ਤੇ 1 ਚਮਚ ਸਿਰਕਾ ਪਾਵਾਂਗੇ ਤੇ 1 ਚਮਚ ਹੀ ਸੋਇਆ ਸੌਸ ਦਾ ਐਡ ਕਰਾਂਗੇ। ਇਹਨੂੰ ਕਰ ਲਾਂਗੇ ਆਪਾਂ ਮਿਕਸ
ਤੇ ਆਪਣੇ ਆ ਮੋਮੋਜ਼ ਹੋ ਗਏ ਨਾ ਤਿਆਰ। ਉੱਤੋਂ ਦੀ ਪਾ ਲਓ ਇਹਨੂੰ ਸੋਹਣਾ ਲੱਗਣ ਲਈ ਧਨੀਆ ਦੇ ਪੱਤੇ ਤੇ ਸੇਸਮੀ ਸੀਡਸ। ਆ ਲਓ ਜੀ ਕਿੰਨੇ ਸੋਹਣੇ ਆਪਣੇ ਮੋਮੋਜ਼ ਸਪਾਈਸੀ ਜਿਹੇ ਬਣ ਕੇ ਹੋ ਗਏ ਤਿਆਰ। ਮੇਰਾ ਤਾਂ ਦਿਲ ਕਰ ਰਿਹਾ ਫਟਾਫਟ ਖਾ ਲਾਂ। ਜਿੱਦਾਂ ਦਾ ਅੱਜ ਕੱਲ੍ਹ ਮੌਸਮ ਹੋ ਰਿਹਾ ਨਾ ਬਾਰਿਸ਼ਾਂ ਬੁਰਸ਼ਾਂ ਵਾਲਾ, ਮੇਰਾ ਤਾਂ ਸਪਾਈਸੀ ਖਾਣ ਨੂੰ ਬਹੁਤ ਹੀ ਦਿਲ ਕਰਦਾ। ਹਾਲਾਂਕਿ ਮੇਰਾ ਗਲ ਖਰਾਬ ਫੁੱਲ ਹੋਇਆ ਪਿਆ, ਪਰ ਆਪਾਂ ਨਹੀਂ ਟਲਣਾ। ਜਿਸ ਵੇਲੇ ਦਿਲ ਕਰਦਾ ਤੇ ਆਪਾਂ ਦਿਲ ਦੀ ਹੀ ਮੰਨਣੀ ਆ। ਲਓ ਜੀ ਮਜ਼ਾ ਆ ਰਿਹਾ ਨਾ ਦੇਖ ਕੇ। ਚਲੋ ਇਹਨੂੰ ਟੇਸਟ ਕਰਕੇ ਦੇਖਦੇ ਹਾਂ। ਲੁੱਕ ਤਾਂ ਸੋਹਣੀ ਆ ਗਈ ਆ, ਹੁਣ ਟੇਸਟ ਵੀ ਇਹਦੇ ਚੈੱਕ ਕਰ ਲੈਂਦੇ ਹਾਂ। ਹੁਣ ਮੈਂ ਇੱਥੇ ਮੋਮੋਜ਼ ਲਈ ਮਾਇਓਨੀਜ਼ ਲਈ ਆ। ਮੈਂ ਸਪਾਈਸੀ ਵਾਲੀ ਚਟਨੀ ਨਹੀਂ ਲੈ ਰਹੀ। ਮੰਨਿਆ ਕਿ ਸਪਾਈਸੀ ਖਾਣਾ ਪਰ ਮਰਨਾ ਨਹੀਂਗਾ। ਪਹਿਲਾਂ ਹੀ ਇੰਨਾ ਸਪਾਈਸੀ ਕਰ ਲਿਆ, ਇੰਨਾ ਹੀ ਬਹੁਤ ਆ। ਉੱਤੋਂ ਦੀ ਥੋੜ੍ਹਾ ਜਿਹਾ ਮਾਇਓਨੀਜ਼ 'ਚ ਡਿਪ ਕਰਕੇ ਹੁਣ ਖਾ ਲੈਂਦੇ ਹਾਂ। ਬਹੁਤ ਹੀ ਮਜ਼ੇਦਾਰ ਲੱਗਦਾ ਆ। ਹਲੋ ਜੀ ਕਿੰਨਾ ਮਜ਼ੇਦਾਰ ਤਿਆਰ ਹੋਇਆ। ਟੇਸਟ ਬਹੁਤ ਮਜ਼ੇਦਾਰ ਹੈ ਅਤੇ ਵਿੱਚ ਵੀ ਉਨਾ ਹੀ ਪੱਕਿਆ। ਮੇਰੇ ਕੋਲ ਤਾਂ ਸਬਰ ਨਹੀਂ ਹੋ ਰਿਹਾ, ਮੈਂ ਤਾਂ ਫਟਾਫਟ ਖਾਈ ਜਾ ਰਹੀ ਹਾਂ। ਤੁਸੀਂ ਬਸ ਦੇਖੀ ਜਾਓ ਤੁਸੀਂ ਵੀ ਜਾ ਕੇ ਫਟਾਫਟ ਬਣਾਓ। ਅਤੇ ਆਹ ਮੇਰੀ ਵੀਡੀਓ ਨੂੰ ਲਾਈਕ ਕਰਦੇ ਜਾਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਇੱਦਾਂ ਦੀਆਂ ਹੋਰ ਵਧੀਆ ਵੀਡੀਓਜ਼ ਤੁਹਾਡੇ ਤੱਕ ਟਾਈਮ ਪਹੁੰਚ ਜਾਣ। ਚਲੋ ਵੀ ਅਗਲੀ ਵੀਡੀਓ ਤੱਕ ਅੱਲਾ ਹਾਫਿਜ਼। ਦੁਆਵਾਂ 'ਚ ਯਾਦ ਰੱਖਿਓ ਮੈਨੂੰ।